ਜਿਹੜਾ ਅਥਰੂ ਗੈਸ ਦਾ ਗੋਲਾ ਛੱਡਣ ਵਾਲੀ ਬੰਦੂਕ ਨੂੰ ਹੱਥ ਵਿੱਚ ਚੱਕ ਕੇ ਜਗਾਰੇ ਛੱਡ ਰਹੇ ਹੋ, ਇਹ ਕਿੱਥੋਂ ਦੀ ਸਮਝਦਾਰੀ ਹੈ, ਕਿੱਥੋਂ ਦੀ? ਤੇ ਤੁਸੀਂ ਜੇ ਤਾਕਤ ਦੇ ਨਾਲ ਲੜਨਾ ਚਾਹ ਰਹੇ ਹੋ, ਆਰ ਯੂ ਟ੍ਰਾਇੰਗ ਟੂ ਟੈਲ ਕਿ ਤੁਸੀਂ ਜ਼ਿਆਦਾ ਤਾਕਤਵਰ ਹੋ? ਸਟੇਟ ਨਾਲੋਂ ਜ਼ਿਆਦਾ ਤਾਕਤਵਰ ਹੋ, ਤੇ ਸਟੇਟ ਜੇ ਆਪਣੇ ਕਰਨ ਤੇ ਆਏਗੀ ਤਾਂ ਫਿਰ ਕੀ ਹਾਲ ਕਰੇਗੀ? ਸਰਦਾਰ ਸਿੰਘ ਹਵਾਰਾ ਵੀ ਲਗਾਤਾਰ ਅਪੀਲ ਕਰ ਰਿਹਾ ਵੀ ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਹੋਵੇ। ਸੀਰੀਅਸ ਰੈਪਰਕਸ਼ਨਸ ਹੋਣਗੇ ਕਿਉਂਕਿ ਇਹ ਕੌਮੀ ਇਨਸਾਫ ਮੋਰਚੇ ਨੂੰ ਇੰਨੇ ਹਫ਼ਤਿਆਂ ਤੋਂ ਐਡਮਿਨਿਸਟ੍ਰੇਸ਼ਨ ਨੇ ਕੋਈ ਜ਼ਿਆਦਾ ਗੱਲ ਨਹੀਂ ਕੀਤੀ, ਲੇਕਿਨ ਹਿੰਸਕ ਹੋਣ ਤੋਂ ਬਾਅਦ ਇਸ ਨੂੰ ਇੱਕ ਵੱਖਰੇ ਤਰੀਕੇ ਦੇ ਨਾਲ ਵੇਖਿਆ ਜਾਏਗਾ। ਮੈਂ ਉਹਨਾਂ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਕਈ ਹੁਣ ਸਖਤੀ ਜਿਹੜੀ ਪੰਜਾਬ ਦੇ ਵਿੱਚ ਵੀ ਦੇਖਣ ਨੂੰ ਮਿਲੇਗੀ, ਕਿਉਂਕਿ ਚੰਡੀਗੜ੍ਹ ਦੇ ਬਾਰਡਰ ਤੇ ਆ ਕੇ ਤੁਸੀਂ ਸਟੇਟ ਕੈਪੀਟਲ ਦੇ ਵਿੱਚ ਇਸ ਤਰੀਕੇ ਦੀ ਲੋਲੈਸਨੈਸ ਕ੍ਰੀਏਟ ਕਰੋ, ਗੁੰਡਾਗਰਦੀ ਹੈ ਜੋ ਜਿਸ ਤਰੀਕੇ ਨਾਲ ਤੁਸੀਂ ਵੇਖਿਆ ਕਿ ਪੁਲਿਸ ਵੱਲੋਂ ਜਿਹੜੇ ਅਥਰੂ ਗੈਸ ਲਈ ਵਰਤੀਆਂ ਜਾ ਰਹੀਆਂ ਗਨ ਸੀ ਉਹਨਾਂ ਨੂੰ ਖੋਲਿਆ ਗਿਆ, ਤਲਵਾਰਾਂ ਲੰਘੀਆਂ ਲਹਿਰਾਈਆਂ ਗਈਆਂ। ਸੋ ਪੰਜਾਬ ਦੇ ਹਾਲਾਤ ਨੂੰ ਜੇ ਖਰਾਬ ਕਰਨ ਦੀ ਕੁਛ ਅੰਸਰ ਕੋਸ਼ਿਸ਼ ਕਰ ਰਹੇ ਨੇ, ਚਾਹੇ ਉਹ ਕੌਮੀ ਇਨਸਾਫ ਮੋਰਚੇ ਦੇ ਵਿੱਚ ਕੁਛ ਅਜਿਹੇ ਲੋਕ ਸ਼ਾਮਲ ਨੇ ਜਾਂ ਫਿਰ ਪੁਲਿਸ ਵਾਲੇ ਪਾਸੇ ਉਹਨਾਂ ਨੂੰ ਲਿਆ ਕੇ ਖੜਾ ਕੀਤਾ ਗਿਆ, ਇਹ ਬਹੁਤ ਸੀਰੀਅਸ ਮਸਲਾ ਹੈ ਤੇ ਇਸ ਦੇ ਨਾਲ ਪੂਰੀ ਦੀ ਪੂਰੀ ਮੂਵਮੈਂਟ ਕੌਜ਼ ਹੈ ਉਸ ਨੂੰ ਵੀ ਸੱਟ ਵੱਜਣ ਦੀ ਸੰਭਾਵਨਾ ਦਿਸ ਰਹੀ ਹੈ। ਇੰਨੇ ਦਿਨ ਦਾ ਇਹ ਮੋਰਚਾ ਲੱਗਾ ਹੋਇਆ, ਆਪਾਂ ਸਾਰੇ ਜਾਣਦੇ ਹਾਂ ਕਿ ਕਈ ਹਫ਼ਤੇ ਹੋ ਚੁੱਕੇ ਨੇ, ਹੁਣ ਜੇ ਪਹਿਲਾਂ ਇਸ ਤਰੀਕੇ ਦੀ ਪ੍ਰੋਵੋਕੇਸ਼ਨ ਨਹੀਂ ਰਹੀ ਤਾਂ ਕੀ ਕਾਰਨ ਤੇ ਕਿਹੜੇ ਲੋਕਾਂ ਨੇ ਕਾਰਨ ਜਾਂ ਹਾਲਾਤ ਪੈਦਾ ਕੀਤੇ ਜਿਸ ਦੇ ਜ਼ਰੀਏ ਇਹ ਫੈਸਲਾ ਲਿਆ ਗਿਆ ਕਿ ਮੁੱਖ ਮੰਤਰੀ ਦੇ ਘਰੇ ਤੁਸੀਂ ਪੁੱਛ ਕਰੋ ਜਾਂ ਉਹਨਾਂ ਦੇ ਘਰੇ ਤੁਸੀਂ ਜਾਣ ਦੀ ਕੋਸ਼ਿਸ਼ ਕਰੋ? ਇਹ ਫੈਕਟ ਵੀ ਹੈ ਕਿ ਇਸ ਤਰੀਕੇ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਸੀ, ਬੈਰੀਕੇਡ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਤੇ ਉਸ ਤੋਂ ਬਾਅਦ ਜੇ ਇਲਜ਼ਾਮ ਇਹ ਲੱਗਣ ਵੀ ਜੀ ਦੂਸਰੇ ਪਾਸਿਓਂ ਪੱਥਰ ਚੱਲ ਗਿਆ, ਪੁਲਿਸ ਨੇ ਲਾਠੀ ਚਾਰਜ ਕੀਤਾ, ਉਸ ਕਰਕੇ ਹਿੰਸਾ ਹੋਈ, ਮੈਨੂੰ ਨਹੀਂ ਲੱਗਦਾ ਇਸ ਦੇ ਵਿੱਚ ਕੋਈ ਜ਼ਿਆਦਾ ਸੱਚਾਈ ਹੋ ਸਕਦੀ ਹੈ। ਕਿਸਾਨ ਅੰਦੋਲਨ ਵੇਲੇ ਆਪਾਂ ਜਿੰਨਾ ਮਰਜ਼ੀ ਮਾੜਾ ਚੰਗਾ ਕਹਿ ਲਈਏ, ਲੇਕਿਨ ਕਿਸਾਨਾਂ ਦੀ ਜਿਹੜੀ ਲੀਡਰਸ਼ਿਪ ਸੀ ਉਸਨੇ ਬਹੁਤ ਹੀ ਸਮਝਦਾਰੀ ਦੇ ਨਾਲ, ਬਹੁਤ ਹੀ ਏਕੇ ਦੇ ਨਾਲ ਤੇ ਸੰਗਠਿਤ ਹੋ ਕੇ ਫੈਸਲੇ ਲਏ। ਜਥੇਬੰਦੀਆਂ ਦੇ ਬਾਣਿਆਂ ਦੇ ਵਿੱਚ ਆ ਕੇ 26 ਜਨਵਰੀ ਨੂੰ ਕੀ ਕੁਝ ਦਿੱਲੀ ਕੈਪੀਟਲ ਦੇ ਵਿੱਚ ਕੀਤਾ, ਅੱਜ ਜੇ ਸਟੇਟ ਕੈਪੀਟਲ ਚੰਡੀਗੜ੍ਹ ਦੇ ਵਿੱਚ ਇਹ ਹਾਲਾਤ ਕ੍ਰੀਏਟ ਕੀਤੇ ਜਾ ਰਹੇ ਨੇ, ਆਪਾਂ ਕਈ ਸਾਲ ਪਹਿਲਾਂ ਦੇਖ ਚੁੱਕੇ ਵੀ ਦੇਸ਼ ਦੀ ਕੌਮੀ ਕੈਪੀਟਲ ਦੇ ਵਿੱਚ ਲੋਕਾਂ ਨੇ ਜਿਹੜੇ ਸ਼ਰਾਰਤੀ ਅੰਸਰ ਜਦੋਂ ਹਾਵੀ ਹੋ ਜਾਂਦੇ ਨੇ ਕਿਸੇ ਮੂਵਮੈਂਟ ਜਾਂ ਕਿਸੇ ਵੀ ਮੋਰਚੇ ਦਾ ਹਿੱਸਾ ਬਣ ਜਾਂਦੇ ਨੇ, ਉਹ ਫਿਰ ਕੀ ਕਰਦੇ ਨੇ? ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਚੰਡੀਗੜ੍ਹ ਮੋਹਾਲੀ ਬਾਰਡਰ ਤੇ ਬੈਠੇ ਪ੍ਰਦਰਸ਼ਨਕਾਰੀਆਂ ਅਤੇ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਦੇ ਵਿਚਕਾਰ ਬੜਾ ਜ਼ੋਰਦਾਰ ਟਕਰਾਅ ਹੋਇਆ, ਕਾਫੀ ਪੁਲਿਸ ਮੁਲਾਜ਼ਮ ਉਹਦੇ ਵਿੱਚ ਫੱਟੜ ਹੋਏ ਨੇ, ਭੰਨ ਤੋੜ ਵੀ ਵੱਡੇ ਪੱਧਰ ਤੇ ਹੋਈ ਹੈ। ਅੱਜ ਇਸੀ ਮਸਲੇ ਦੇ ਉੱਤੇ ਗੱਲਬਾਤ ਕਰਾਂਗੇ। ਮੈਂ ਤੁਹਾਡਾ ਹੋਸਟ ਸ਼ੁਭਕਰਮਨ ਸਿੰਘ ਧਾਲੀਵਾਲ ਤੇ ਮੇਰੇ ਨਾਲ ਨੇ ਰਿਤੇਸ਼ ਜੀ। ਰਿਤੇਸ਼ ਜੀ ਬਹੁਤ ਬਹੁਤ ਸਵਾਗਤ ਹੈ। ਧੰਨਵਾਦ ਸ਼ੁਭਕਰਮਨ ਜੀ। ਤੇ ਜੀ ਕਾਫੀ ਜ਼ੋਰਦਾਰ ਟਕਰਾਅ ਹੋਇਆ ਪੁਲਿਸ ਕਰਮੀਆਂ ਤੇ ਪ੍ਰਦਰਸ਼ਨਕਾਰੀਆਂ ਵਿੱਚ, ਜੋ ਪੱਕੇ ਮੋਰਚੇ 'ਚ ਬੈਠੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ। 2 ਦਰਜਨ ਤੋਂ ਕਰੀਬ ਵੱਧ ਕਿਹਾ ਜਾ ਰਿਹਾ ਪੁਲਿਸ ਕਰਮੀ ਵੀ ਜਿਹੜੇ ਹੈ ਜ਼ਖਮੀ ਹੋਏ ਨੇ ਇਸ ਕਲੈਸ਼ ਦੇ, ਵੱਧ FIR ਵੀ ਦਰਜ ਹੋਈ ਹੈ, ਤਾਂ ਤੁਹਾਨੂੰ ਲੱਗਦਾ ਵੀ ਹੁਣ ਇਹ ਨੌਬਤ ਆ ਜਾਊ ਕਿ ਇਹ ਮੋਰਚਾ ਹਟਾਉਣਾ ਪਊਗਾ? ਦੇਖੋ ਹਲੇ ਨੌਬਤ ਤਾਂ ਨਹੀਂ ਗੱਲ ਹੈਗੀ ਹੈ, ਲੇਕਿਨ ਇਹ ਮਾਮਲਾ ਬਹੁਤ ਸੰਜੀਦਾ ਤੇ ਗੰਭੀਰ ਹੋ ਚੁੱਕਾ ਹੈ, ਕਿਉਂਕਿ ਇੱਥੇ ਸਮਝਣਾ ਪੈਣਾ ਕਿ ਕਿਸੇ ਵੀ ਮੋਰਚੇ ਨੂੰ ਜਿੰਨੀ ਦੇਰ ਤੱਕ ਉਸਦੇ ਵਿੱਚ ਹਿੰਸਾ ਨਹੀਂ ਹੁੰਦੀ, ਉਨੀ ਦੇਰ ਤੱਕ ਹੀ ਉਸਨੂੰ ਸਰਕਾਰਾਂ ਸਟੇਟ ਬਰਦਾਸ਼ਤ ਕਰਦੀ ਹੈ। ਲੇਕਿਨ ਇਸ ਕੇਸ ਦੇ ਵਿੱਚ ਇਹ ਹਿੰਸਾ ਹੋਣੀ ਨਹੀਂ ਚਾਹੀਦੀ ਸੀ, ਮੈਨੂੰ ਲੱਗਦਾ ਵੀ ਨਹੀਂ ਕੋਈ ਅਜਿਹਾ ਕਾਰਨ ਸੀ, ਲੇਕਿਨ ਹੁਣ ਇੱਕ ਦੂਸਰੇ ਉੱਤੇ ਇਲਜ਼ਾਮ ਲੱਗ ਰਹੇ ਹੈਗੇ ਨੇ। ਮੋਰਚੇ ਦੇ ਜਿਹੜੇ ਪ੍ਰਬੰਧਕ ਨੇ ਉਹਨਾਂ ਵੱਲੋਂ ਕਿਹਾ ਗਿਆ ਕਿ ਪਹਿਲਾਂ ਜਿਹੜਾ ਸੀ ਪੁਲਿਸ ਵੱਲੋਂ, ਯਾਨੀ ਕਿ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਜਾਂ ਜਿਹੜੀ ਪੁਲਿਸ ਸੀ ਉਹਦੇ ਵੱਲੋਂ ਕੁਛ ਜਿਹੜੇ ਸਿਵਲ ਕੱਪੜਿਆਂ ਦੇ ਵਿੱਚ ਲੋਕਾਂ ਨੂੰ ਪੱਥਰਬਾਜ਼ੀ ਕਰਨ ਲਈ ਰੱਖਿਆ ਗਿਆ ਸੀ, ਬੁਲਾਇਆ ਗਿਆ, ਇਸ ਤਰੀਕੇ ਦਾ ਇਲਜ਼ਾਮ ਸੁਣਿਆ ਜਿਹੜੇ ਮੋਰਚਾ ਦੇ ਪ੍ਰਬੰਧਕ ਹੈਗੇ ਨੇ ਉਹਨਾਂ ਵੱਲੋਂ ਲਾਇਆ ਜਾ ਰਿਹਾ। ਸੋ ਪ੍ਰੋਵੋਕੇਸ਼ਨ ਉਧਰੋਂ ਸ਼ੁਰੂ ਹੋਈ, ਪਹਿਲਾਂ ਪੁਲਿਸ ਨੇ ਲਾਠੀਚਾਰਜ ਸ਼ੁਰੂ ਕੀਤਾ, ਲੇਕਿਨ ਦੂਸਰੇ ਪਾਸੇ ਜੇ ਆਪਾਂ ਤਸਵੀਰਾਂ ਤੇ ਵੀਡੀਓਜ਼ ਵੇਖੀਏ ਉਸ ਦੇ ਵਿੱਚ ਸਥਿਤੀ ਸਾਫ਼ ਹੈ ਕਿ ਇਹ ਲੋਕਾਂ ਨੇ ਚਾਰਜ ਕਰਨ ਦੀ ਕੋਸ਼ਿਸ਼ ਕੀਤੀ, ਇਹ ਲੋਕਾਂ ਨੂੰ ਰੋਕਿਆ ਗਿਆ। ਜੋ ਪੰਜਾਬ ਤੇ ਚੰਡੀਗੜ੍ਹ ਦੇ ਜਿਹੜੇ ਪ੍ਰਵੀਰ ਰੰਜਨ DGP ਹੈਗੇ ਨੇ ਉਹਨਾਂ ਨੇ ਵੀ ਜਿਹੜੀ ਆਪਣੀ ਬਹੁਤ ਲੰਬੀ ਚੌੜਾ ਬਿਆਨ ਜਾਰੀ ਕੀਤਾ ਜਿਸ ਵਿੱਚ ਉਹਨਾਂ ਨੇ ਦੱਸਿਆ ਵੀ ਕਿਵੇਂ 2 ਦਰਜਨ ਤੋਂ ਵੱਧ ਚੰਡੀਗੜ੍ਹ ਪੁਲਿਸ ਦੇ ਜਿਹੜੇ ਕਰਮਚਾਰੀ ਨੇ ਮੁਲਾਜ਼ਮ ਨੇ ਉਹ ਫੱਟੜ ਹੋਏ ਨੇ, ਰੈਪਿਡ ਐਕਸ਼ਨ ਫੋਰਸ ਵੀ ਫੱਟੜ ਹੋਈ ਹੈ। ਉਹਨਾਂ ਵੱਲੋਂ ਸਾਫ਼ ਕੀਤਾ ਗਿਆ ਕਿ ਲੋਕਾਂ ਨੇ ਕੋਸ਼ਿਸ਼ ਕੀਤੀ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਪਹੁੰਚਣ ਦੀ, ਤੇ ਇਹ ਫੈਕਟ ਵੀ ਹੈ ਕਿ ਇਸ ਤਰੀਕੇ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਸੀ, ਬੈਰੀਕੇਡ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਤੇ ਉਸ ਤੋਂ ਬਾਅਦ ਜੇ ਇਲਜ਼ਾਮ ਇਹ ਲੱਗਣ ਵੀ ਜੀ ਦੂਸਰੇ ਪਾਸਿਓਂ ਪੱਥਰ ਚੱਲ ਗਿਆ, ਪੁਲਿਸ ਨੇ ਲਾਠੀਚਾਰਜ ਕੀਤਾ, ਉਸ ਕਰਕੇ ਹਿੰਸਾ ਹੋਈ, ਮੈਨੂੰ ਨਹੀਂ ਲੱਗਦਾ ਇਸ ਦੇ ਵਿੱਚ ਕੋਈ ਜ਼ਿਆਦਾ ਸੱਚਾਈ ਹੋ ਸਕਦੀ ਹੈ। ਤੇ ਜੇ ਦੂਸਰੇ ਪਾਸਿਓਂ ਇੰਨੇ ਦਿਨ ਦਾ ਮੋਰਚਾ ਲੱਗਾ ਹੋਇਆ, ਆਪਾਂ ਸਾਰੇ ਜਾਣਦੇ ਹਾਂ ਕਿ ਕਈ ਹਫ਼ਤੇ ਹੋ ਚੁੱਕੇ ਨੇ, ਹੁਣ ਜੇ ਪਹਿਲਾਂ ਇਸ ਤਰੀਕੇ ਦੀ ਪ੍ਰੋਵੋਕੇਸ਼ਨ ਨਹੀਂ ਰਹੀ ਤਾਂ ਕੀ ਕਾਰਨ ਤੇ ਕਿਹੜੇ ਲੋਕਾਂ ਨੇ ਕਾਰਨ ਜਾਂ ਹਾਲਾਤ ਪੈਦਾ ਕੀਤੇ ਜਿਸ ਦੇ ਜ਼ਰੀਏ ਇਹ ਫੈਸਲਾ ਲਿਆ ਗਿਆ ਕਿ ਮੁੱਖ ਮੰਤਰੀ ਦੇ ਘਰੇ ਤੁਸੀਂ ਪੁੱਛ ਕਰੋ ਜਾਂ ਉਹਨਾਂ ਦੇ ਘਰੇ ਤੁਸੀਂ ਜਾਣ ਦੀ ਕੋਸ਼ਿਸ਼ ਕਰੋ? ਤਾਰਾ 144 ਤੁਹਾਨੂੰ ਪਤਾ ਚੰਗੀ ਤਰ੍ਹਾਂ ਚੰਡੀਗੜ੍ਹ ਵਿੱਚ ਲੱਗੀ ਹੁੰਦੀ ਹੈ, ਉੱਥੋਂ ਇਹ ਜਿਹੜੇ ਕਾਫਲੇ ਹੈ ਕਿਸੇ ਤਰੀਕੇ ਦਾ ਪ੍ਰਦਰਸ਼ਨ ਮਾਰਚ ਜਿਹੜਾ ਸੀ ਉਹ ਨਹੀਂ ਸੀ ਲੰਘ ਸਕਦਾ। ਸੋ ਜੇ ਬੈਰੀਕੇਡ ਟੱਪਣ ਦੀ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਉਸ ਤੋਂ ਬਾਅਦ ਪੁਲਿਸ ਨੇ ਵਾਟਰ ਕੈਨਨ ਦਾ ਪ੍ਰਯੋਗ ਕੀਤਾ, ਬਲ ਦਾ ਪ੍ਰਯੋਗ ਕਰਨ ਦੀ ਕੋਸ਼ਿਸ਼ ਕੀਤੀ ਜਿਸ ਦੇ ਵਿੱਚ ਉਹਨਾਂ ਦੀ ਕਾਮਯਾਬੀ ਨਹੀਂ ਹੋਈ,
ਜਿੱਥੇ ਕਿ 52-52 ਸੈਕਟਰ ਵਾਲੇ ਪਾਸੇ ਘਟਨਾ ਹੋਈ ਹੈ, ਜਿੱਥੇ ਕੌਮੀ ਇਨਸਾਫ ਮੋਰਚਾ ਨੇੜੇ ਲੱਗਾ ਹੋਇਆ ਹੈ, ਜਾਂ ਫਿਰ ਕੋਈ ਵੀ ਪੰਜਾਬ ਦਾ ਬਾਰਡਰ ਹੋਵੇ ਚੰਡੀਗੜ੍ਹ ਦੇ ਨਾਲ ਲੱਗਦਾ, ਉੱਥੇ ਪੰਜਾਬ ਪੁਲਿਸ ਦੀ ਨਫਰੀ ਤੇ ਉਹਨਾਂ ਦੀ ਤੈਨਾਤੀ ਜ਼ਿਆਦਾ ਹੁੰਦੀ ਹੈ। ਲੇਕਿਨ ਅੱਜ ਇਸ ਸਥਿਤੀ ਦੇ ਵਿੱਚ ਦੇਖਿਆ ਗਿਆ ਕਿ ਇੱਥੇ ਨਾ ਤਾਂ ਪੰਜਾਬ ਪੁਲਿਸ ਦੇ ਉਹਨੇ ਮੁਲਾਜ਼ਮ ਮੌਜੂਦ ਸੀ, ਸੋ ਪੰਜਾਬ ਪੁਲਿਸ ਦੇ ਨਾਲ ਹੀ ਕਨਫਰੰਟੇਸ਼ਨ ਤੇ ਜਿਹੜਾ ਝਗੜਾ ਹੋਇਆ ਹੈ ਚੰਡੀਗੜ੍ਹ ਪੁਲਿਸ ਦੇ ਨਾਲ ਹੋਇਆ ਹੈ। ਸੋ ਇਸ ਦੇ ਮੈਨੂੰ ਲੱਗਦਾ ਵੀ ਕਾਫੀ ਸੀਰੀਅਸ ਰੈਪਰਕਸ਼ਨਸ ਹੋਣਗੇ, ਕਿਉਂਕਿ ਇਹ ਕੌਮੀ ਇਨਸਾਫ ਮੋਰਚੇ ਨੂੰ ਇੰਨੇ ਹਫ਼ਤਿਆਂ ਤੋਂ ਐਡਮਿਨਿਸਟ੍ਰੇਸ਼ਨ ਨੇ ਕੋਈ ਜ਼ਿਆਦਾ ਗੱਲ ਨਹੀਂ ਕੀਤੀ, ਲੇਕਿਨ ਹਿੰਸਕ ਹੋਣ ਤੋਂ ਬਾਅਦ ਇਸ ਨੂੰ ਇੱਕ ਵੱਖਰੇ ਤਰੀਕੇ ਦੇ ਨਾਲ ਵੇਖਿਆ ਜਾਏਗਾ। ਮੈਨੂੰ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਕਈ ਹੁਣ ਸਖਤੀ ਜਿਹੜੀ ਪੰਜਾਬ ਦੇ ਵਿੱਚ ਵੀ ਦੇਖਣ ਨੂੰ ਮਿਲੇਗੀ, ਕਿਉਂਕਿ ਚੰਡੀਗੜ੍ਹ ਦੇ ਬਾਰਡਰ ਤੇ ਆ ਕੇ ਤੁਸੀਂ ਸਟੇਟ ਕੈਪੀਟਲ ਦੇ ਵਿੱਚ ਇਸ ਤਰੀਕੇ ਦੀ ਲੌਲੈਸਨੈਸ ਕ੍ਰੀਏਟ ਕਰੋ, ਗੁੰਡਾਗਰਦੀ ਹੈ ਜੋ ਜਿਸ ਤਰੀਕੇ ਨਾਲ ਤੁਸੀਂ ਵੇਖਿਆ ਵੀ ਪੁਲਿਸ ਵੱਲੋਂ ਜਿਹੜੇ ਅਥਰੂ ਗੈਸ ਲਈ ਵਰਤੀਆਂ ਜਾ ਰਹੀਆਂ ਗਨ ਸੀ ਉਹਨਾਂ ਨੂੰ ਖੋਲਿਆ ਗਿਆ, ਤਲਵਾਰਾਂ ਲੰਗੀਆਂ ਲਹਿਰਾਈਆਂ ਗਈਆਂ। ਸੋ ਪੰਜਾਬ ਦੇ ਹਾਲਾਤ ਨੂੰ ਜੇ ਖਰਾਬ ਕਰਨ ਦੀ ਕੁਛ ਅੰਸਰ ਕੋਸ਼ਿਸ਼ ਕਰ ਰਹੇ ਨੇ, ਚਾਹੇ ਉਹ ਕੌਮੀ ਇਨਸਾਫ ਮੋਰਚੇ ਦੇ ਵਿੱਚ ਕੁਝ ਅਜਿਹੇ ਲੋਕ ਸ਼ਾਮਲ ਨੇ ਜਾਂ ਫਿਰ ਪੁਲਿਸ ਵਾਲੇ ਪਾਸੇ ਉਹਨਾਂ ਨੂੰ ਲਿਆ ਕੇ ਖੜਾ ਕੀਤਾ ਗਿਆ, ਇਹ ਬਹੁਤ ਸੀਰੀਅਸ ਮਸਲਾ ਹੈ ਤੇ ਇਸ ਦੇ ਨਾਲ ਪੂਰੀ ਦੀ ਪੂਰੀ ਮੂਵਮੈਂਟ ਤੱਕ ਜੋ ਕੌਜ਼ ਹੈ ਉਸ ਨੂੰ ਵੀ ਸੱਟ ਵੱਜਣ ਦੀ ਸੰਭਾਵਨਾ ਦਿਸ ਰਹੀ ਹੈ। ਜੀ ਦੇਖੋ, ਪੰਜਾਬ ਨੇ ਕਿਸਾਨ ਅੰਦੋਲਨ ਰਾਹੀਂ ਇਹ ਗੱਲ ਦੇਖੀ, ਜਿੰਨਾ ਸ਼ਾਂਤਮਈ ਰਹੂਗਾ ਓਨਾ ਹੀ ਜ਼ਿਆਦਾ ਸਰਕਾਰ ਦੇ ਉੱਤੇ ਪ੍ਰੈਸ਼ਰ ਬਣਦਾ ਹੈਗਾ। ਹਾਲਾਂਕਿ ਸਟੇਟ ਨੂੰ ਵੀ ਇਸ ਗੱਲ ਦਾ ਪਤਾ, ਜੇ ਉਹ ਵੀ ਐਗਰੈਸਿਵ ਹੋਣਗੇ ਤਾਂ ਮਾਹੌਲ ਖਰਾਬ ਹੋ ਸਕਦਾ। ਇੱਕ ਬਹੁਤ ਵੱਡੇ ਲੈਸਨਸ ਜਿਹੜੇ ਹੈ ਕਿਸਾਨ ਅੰਦੋਲਨ ਤੋਂ ਬਾਅਦ ਜਿਹੜੇ ਹੈ ਅੱਗੇ ਆਏ ਨੇ, ਤੇ ਹੁਣ ਇਹ ਵੀ ਬਿਆਨ ਬਹੁਤ ਵੱਖ ਵੱਖ ਮੀਡੀਆਦਾਰ ਨੇ ਇਹ ਵੀ ਗੱਲ ਕਹੀ ਹੈ, ਜਗਤਾਰ ਸਿੰਘ ਹਵਾਰਾ ਵੀ ਲਗਾਤਾਰ ਅਪੀਲ ਕਰ ਰਿਹਾ ਵੀ ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਹੋਵੇ। ਹਾਲਾਂਕਿ ਜਿਹੜੇ ਪ੍ਰਬੰਧਕ ਨੇ ਉਹ ਗੱਲ, ਜਿਵੇਂ ਤੁਸੀਂ ਕਿਹਾ ਵੀ ਵਾਰੀ ਵਾਰੀ ਇਹੀ ਗੱਲ ਕਹਿ ਰਹੇ ਆ ਵੀ ਉਹਦੇ ਅੰਦਰ ਸ਼ਰਾਰਤੀ ਅਨਸਰਾਂ ਨੂੰ ਜਾਣ ਬੁੱਝ ਕੇ ਭੇਜਿਆ ਜਾ ਰਿਹਾ, ਕੀ ਤੁਹਾਨੂੰ ਲੱਗਦਾ ਵੀ ਇਹ ਮੋਰਚਾ ਉਸ ਲੈਵਲ ਤੇ ਪਹੁੰਚ ਚੁੱਕਿਆ ਹੁਣ ਕਿ ਜਾਣ ਕੇ ਉਹਨਾਂ ਛੇੜਛਾੜ ਕੀਤੀ ਜਾਵੇ, ਉਹਨੂੰ ਹਿੰਸਕ ਬਣਾਉਣ ਦਾ ਵੀ ਰੂਪ ਦਿੱਤਾ ਜਾਵੇ? ਇਹ ਗੱਲ ਕਿਸਾਨ ਅੰਦੋਲਨ ਵੇਲੇ ਵੀ ਬਹੁਤ ਜ਼ਿਆਦਾ ਚੱਲਦੀ ਸੀਗੀ, ਬੰਦਿਆਂ ਨੂੰ ਰਾਤ ਨੂੰ ਭੇਜ ਦਿੱਤਾ ਜਾਂਦਾ ਸੀ। ਦੇਖੋ ਜੀ, ਕਿਸਾਨ ਅੰਦੋਲਨ ਵੇਲੇ ਆਪਾਂ ਜਿੰਨਾ ਮਰਜ਼ੀ ਮਾੜਾ ਚੰਗਾ ਕਹਿ ਲਈਏ, ਲੇਕਿਨ ਕਿਸਾਨਾਂ ਦੀ ਜਿਹੜੀ ਲੀਡਰਸ਼ਿਪ ਸੀ ਉਸਨੇ ਬਹੁਤ ਹੀ ਸਮਝਦਾਰੀ ਦੇ ਨਾਲ, ਬਹੁਤ ਹੀ ਏਕੇ ਦੇ ਨਾਲ ਤੇ ਸੰਗਠਿਤ ਹੋ ਕੇ ਫੈਸਲੇ ਲਏ। ਉਹਨਾਂ ਨੂੰ ਇਸ ਚੀਜ਼ ਦਾ ਪੂਰਾ ਪਤਾ ਸੀ ਵੀ ਕਿ ਉਸ ਲੈਵਲ ਦੀ ਟੱਕਰ ਉਹ ਲੈ ਰਹੇ ਨੇ ਭਾਰਤ ਸਰਕਾਰ ਦੇ ਨਾਲ ਕਿਸ ਲੈਵਲ ਤੇ। ਅੱਜ ਮੈਂ ਨਿਤ ਰੋਜ਼ ਨਵੇਂ ਵੀਡੀਓ ਵੇਖਦਾ ਵੀ ਕਿਸਾਨ ਲੀਡਰਾਂ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਚੈਨਲਾਂ ਤੇ ਬਿਠਾ ਬਿਠਾ ਕੇ ਆਪਣੇ ਉਹਨਾਂ ਦੇ ਲੀਡਰਾਂ ਨੂੰ ਆਪਸ ਵਿੱਚ ਵੜਵਾਉਣ ਲਈ ਚੈਨਲ ਤੇ ਇਹੋ ਜਿਹੇ ਮੀਡੀਆ ਅਦਾਰੇ ਨੇ ਜੋ ਕਿ ਕੋਸ਼ਿਸ਼ਾਂ ਕਰ ਰਹੇ ਨੇ। ਬੜਾ ਅਨਫੋਰਚੂਨੇਟ ਹੈ, ਕਾਮਯਾਬ ਦੇਖੋ ਉਸ ਵਕਤ ਨੈਗੋਸੀਏਸ਼ਨ ਚੱਲਦੀ ਪਈ ਸੀ ਕਿਸ ਕਿਸ ਕਿਸਾਨ ਅੰਦੋਲਨ ਦੇ ਲੀਡਰ ਦੀ ਕੀ ਰਾਏ ਸੀ, ਉਸਨੇ ਜਾਂ ਕਿਸਾਨ ਲਈ ਜਥੇਬੰਦੀਆਂ ਨੇ ਕੀ ਸਲਾਹਾਂ ਦਿੱਤੀਆਂ ਜਾਂ ਕਿਹੜੀਆਂ ਪੇਸ਼ਕਸ਼ਾਂ ਦਿੱਤੀਆਂ, ਮੰਨਣ ਨੇ ਲਈ ਗੱਲਾਂ ਤਿਆਰ ਹੋ ਗਏ, ਉਹ ਇੱਕ ਵੱਖਰਾ ਵਿਸ਼ਾ ਸੀ। ਲੇਕਿਨ ਜਿਹੜੀ ਮੋਟੀ ਗੱਲ ਨਿਕਲ ਕੇ ਆਈ ਸੀ ਕਿਸਾਨ ਅੰਦੋਲਨ ਚੋਂ, ਉਸ ਦੀ ਜਿਹੜੀ ਮਜ਼ਬੂਤੀ ਸੀ ਉਸ ਦੀ ਅਹਿੰਸਾ ਹੀ ਸੀ, ਯਾਨੀ ਕਿ ਉਸਦਾ ਕੋਈ ਵੀ ਹਿੰਸਕ ਪੱਖ ਨਹੀਂ ਸੀ। ਤੇ ਤੁਹਾਨੂੰ ਯਾਦ ਹੋਏਗਾ ਕਿ ਹਰ ਲੈਵਲ ਦੇ ਉੱਤੇ ਚਾਹੇ ਉਹ ਬਹੁਤ ਸੇ ਅਜਿਹੇ ਅਨਸਰ ਸੀਗੇ, ਉਸ ਵਿੱਚ ਵੀ ਨਿਹੰਗ ਜਥੇਬੰਦੀਆਂ ਦੇ ਬਾਣਿਆਂ ਦੇ ਵਿੱਚ ਆ ਕੇ 26 ਜਨਵਰੀ ਨੂੰ ਕੀ ਕੁਝ ਦਿੱਲੀ ਕੈਪੀਟਲ ਦੇ ਵਿੱਚ ਕੀਤਾ, ਅੱਜ ਜੇ ਸਟੇਟ ਕੈਪੀਟਲ ਚੰਡੀਗੜ੍ਹ ਦੇ ਵਿੱਚ ਇਹ ਹਾਲਾਤ ਕ੍ਰੀਏਟ ਕੀਤੇ ਜਾ ਰਹੇ ਨੇ, ਆਪਾਂ ਕਈ ਸਾਲ ਪਹਿਲਾਂ ਦੇਖ ਚੁੱਕੇ ਵੀ ਦੇਸ਼ ਦੀ ਕੌਮੀ ਕੈਪੀਟਲ ਦੇ ਵਿੱਚ ਲੋਕਾਂ ਨੇ ਜਿਹੜੇ ਸ਼ਰਾਰਤੀ ਅਨਸਰ ਜਦੋਂ ਹਾਵੀ ਹੋ ਜਾਂਦੇ ਨੇ ਕਿਸੇ ਮੂਵਮੈਂਟ ਜਾਂ ਕਿਸੇ ਵੀ ਮੋਰਚੇ ਦਾ ਹਿੱਸਾ ਬਣ ਜਾਂਦੇ ਨੇ, ਉਹ ਫਿਰ ਕੀ ਕਰਦੇ ਨੇ? ਇਸ ਤੋਂ ਪਹਿਲਾਂ ਪੰਜਾਬ ਦੇ ਮੋਰਚੇ ਘੱਟ ਨਹੀਂ ਵੇਖੇ, ਚਾਹੇ ਉਹ ਬਰਗਾੜੀ ਮੋਰਚਾ ਸੀ, ਉਸ ਤੋਂ ਪਹਿਲਾਂ ਵੀ ਜਿਹੜੇ ਕੋਟਕਪੂਰਾ ਬਹਿਬਲ ਕਲਾਂ ਉੱਥੇ ਵੀ ਸ਼ਾਂਤਮਈ ਮੋਰਚੇ ਲੱਗੇ ਸੀ। ਜੇ ਹਿੰਸਾ ਹੋਈ ਤਾਂ ਉਹਦੇ ਵਿੱਚ ਉਹਦਾ ਇਲਜ਼ਾਮ ਪੁਲਿਸ ਉੱਤੇ ਲੱਗਾ, ਤੇ ਜੇ ਕਦੇ ਦੂਸਰੇ ਪਾਸਿਓਂ ਹਿੰਸਾ ਹੋਈ ਤਾਂ ਫਿਰ ਉਸਦੇ ਨਤੀਜੇ ਚੰਗੇ ਨਹੀਂ ਹੋਏ, ਉਹ ਮੋਰਚਿਆਂ ਨੂੰ ਉੱਠਣਾ ਹੀ ਪਿਆ। ਆਪਾਂ ਕੋਟਕਪੂਰੇ ਦੀ ਘਟਨਾ ਦੀ ਗੱਲ ਕਰਦੇ ਹਾਂ, ਉੱਥੇ ਵੀ ਜਦੋਂ ਹਿੰਸਾ ਇਸ ਪੱਧਰ ਤੇ ਹੋ ਗਈ, ਤਕਰੀਬਨ 40 ਪੁਲਿਸ ਵਾਲੇ ਉਸ ਘਟਨਾ ਦੇ ਵਿੱਚ ਇੰਜਰਡ ਹੋਏ ਸੀਗੇ, ਤੇ ਤਸਵੀਰਾਂ ਤੇ ਵੀਡੀਓ ਦੇ ਵਿੱਚ ਬਾਅਦ ਦੇ ਵਿੱਚ ਜਿਹੜੀਆਂ ਤਸਵੀਰਾਂ ਹੈ ਉਸ ਵਿੱਚ ਇੰਜ ਲੱਗਿਆ ਕਿ ਸਾਰਾ ਦਾ ਸਾਰਾ ਐਕਸ਼ਨ ਪੁਲਿਸ ਨੇ ਕੀਤਾ, ਜਦੋਂ ਕਿ ਸਥਿਤੀ ਉੱਥੇ ਵੀ ਡਿਫਰੈਂਟ ਸੀ। ਸੋ ਇੱਥੇ ਵੀ ਪਹਿਲੀ ਗੱਲ ਤਾਂ ਜਿਹੜੇ ਕੌਮੀ ਮੋਰਚੇ ਦੇ ਆਰਗੇਨਾਈਜ਼ਰ ਨੇ ਉਹਨਾਂ ਨੂੰ ਇਸ ਚੀਜ਼ ਨੂੰ ਤਸਲੀਮ ਕਰਨ ਦੀ ਲੋੜ ਹੈ ਕਿ ਅਜਿਹੇ ਸ਼ਰਾਰਤੀ ਅਨਸਰ ਜਿਹੜੇ ਹੈਗੇ ਨੇ ਜੋ ਕਿ ਖਰਾਬੀ ਕਰਨ ਦੇ ਵਿੱਚ ਵਿਸ਼ਵਾਸ ਰੱਖਦੇ ਨੇ, ਜ਼ਿਆਦਾ ਚੁੱਕਵੀਆਂ ਗੱਲਾਂ ਕਰਕੇ ਹੁਣ ਦੇਖੋ ਤੁਸੀਂ ਇੱਕ ਜਿਹੜਾ ਜਿਹੜਾ ਅਥਰੂ ਗੈਸ ਦਾ ਗੋਲਾ ਛੱਡਣ ਵਾਲੀ ਬੰਦੂਕ ਨੂੰ ਹੱਥ ਵਿੱਚ ਚੱਕ ਕੇ ਜਗਾਰੇ ਛੱਡ ਰਹੇ ਹੋ, ਇਹ ਕਿੱਥੋਂ ਦੀ ਸਮਝਦਾਰੀ ਹੈ, ਕਿੱਥੋਂ ਦੀ? ਤੇ ਤੁਸੀਂ ਜੇ ਤਾਕਤ ਦੇ ਨਾਲ ਲੜਨਾ ਚਾਹ ਰਹੇ ਹੋ, ਆਰ ਯੂ ਟ੍ਰਾਇੰਗ ਟੂ ਟੈਲ ਕਿ ਤੁਸੀਂ ਜ਼ਿਆਦਾ ਤਾਕਤ ਭਰੋ, ਸਟੇਟ ਨਾਲੋਂ ਜ਼ਿਆਦਾ ਤਾਕਤ ਭਰੋ, ਤੇ ਸਟੇਟ ਜੇ ਆਪਣੇ ਕਰਨ ਤੇ ਆਏਗੀ ਤਾਂ ਫਿਰ ਕੀ ਹਾਲ ਕਰੇਗੀ? ਇਹ ਸੋਚਣ ਦੀ ਵੀ ਲੋੜ ਨਹੀਂ ਹੋਣੀ ਚਾਹੀਦੀ। ਸੋ ਇਹ ਤਾਂ ਮੈਨੂੰ ਲੱਗਦਾ ਕੁਝ ਜਾਣ ਬੁੱਝ ਕੇ ਸ਼ਰਾਰਤੀ ਅਨਸਰ ਹੈਗੇ ਨੇ ਜੋ ਕਿ ਮੋਰਚੇ ਇਸ ਤਰੀਕੇ ਦੀਆਂ ਮੂਵਮੈਂਟਸ ਨੂੰ ਜਿਹੜੀਆਂ ਕਿ ਚੰਗੇ ਪੈਰਾਮੀਟਰਸ ਦੇ ਉੱਤੇ ਬੈਠੀਆਂ ਨੇ, ਅੱਜ ਇੱਕ ਚੰਗਾ ਬਿਲਡਅਪ ਹੋਇਆ ਹੋਇਆ ਹੈ। ਦੂਜੇ ਪਾਸੇ ਉੱਧਰ ਬਹਿਬਲ ਕਲਾਂ ਦੇ ਵਿੱਚ ਵੀ ਜਿਹੜਾ ਮੋਰਚਾ ਸਟਰੋਂਗਲੀ ਬਿਲਡਅਪ ਹੁੰਦਾ ਆ ਰਿਹਾ, ਉਹਨਾਂ ਵੱਲੋਂ ਵੀ ਇੱਕ ਹਾਈਵੇ ਜਿਹੜਾ ਹੈ ਸਟੇਟ ਦਾ ਜਾਮ ਕੀਤਾ ਗਿਆ। ਸੋ ਇਹ ਮੋਰਚਿਆਂ ਦੇ ਵਿੱਚ ਜਿਹੜੀਆਂ ਮੰਗਾਂ ਨੇ, ਜੇ ਉਹ ਲੌਜੀਕਲ ਮੰਗਾਂ ਹੈਗੀਆਂ ਨੇ, ਉਹਨਾਂ ਵਿੱਚੋਂ ਕੁਝ ਗੱਲਾਂ ਨੂੰ ਤਾਂ ਮੈਂ ਮੰਨਦਾ ਵੀ ਲੌਜੀਕਲ ਮੰਗਾਂ ਹੈਗੀਆਂ ਨੇ, ਤੇ ਉਹ ਮੰਗਾਂ ਨੂੰ ਸ਼ਾਂਤੀ ਦੇ ਨਾਲ ਹੀ ਉਸ ਨੂੰ ਅੱਗੇ ਵਧਾਇਆ ਜਾਵੇ। ਇਸ ਤਰੀਕੇ ਦੀ ਜਿਹੜੀ ਹੁੱਲੜਬਾਜ਼ੀ ਤੇ ਜੋ ਗੁੰਡਾਗਰਦੀ ਦੇਖਣ ਨੂੰ
ਦਿੱਲੀ ਐਨਸੀਆਰ ਦੇ ਇਲਾਕੇ, ਉਹਨਾਂ ਨੇ ਆ ਕੇ ਇੱਕ ਦਿਨ ਮੈਨੂੰ ਚੰਗੀ ਤਰ੍ਹਾਂ ਆਇਆ ਤਾਂ ਮੈਂ ਉੱਥੇ ਸੀ, ਉੱਥੇ ਪੱਥਰਬਾਜ਼ੀ ਕੀਤੀ ਲੋਕਾਂ ਦੇ ਉੱਤੇ, ਪੱਥਰ ਮੋਰਚਿਆਂ ਦੇ ਉੱਤੇ ਚਲਾਏ, ਲੇਕਿਨ ਐਡਾ ਕੰਟਰੋਲ ਸੀ ਕਿ ਵਾਪਸ ਕੋਈ ਰਿਟੈਲੀਏਟਰੀ ਐਕਸ਼ਨ ਨਹੀਂ ਹੋਇਆ। ਪ੍ਰੋਵੋਕੇਸ਼ਨ, ਉਕਸਾਉਣ ਦੀ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਲੇਕਿਨ ਉਸ ਉਕਸਾਉਣ ਦੇ ਟ੍ਰੈਪ ਦੇ ਵਿੱਚ ਆਉਣਾ ਨਾ ਆਉਣਾ, ਲੇਕਿਨ ਆ ਜੋ ਹੋਇਆ, ਜੋ ਤਸਵੀਰਾਂ ਵੇਖਣ ਵਿੱਚ ਮਿਲੀਆਂ ਨੇ, ਜਿਸ ਤਰੀਕੇ ਦੇ ਨਾਲ ਪੁਲਿਸ ਨੂੰ ਤੁਸੀਂ ਟਾਰਗੇਟ ਕੀਤਾ ਹੈ, ਦੇਖੋ ਚੰਡੀਗੜ੍ਹ ਪੁਲਿਸ ਦਾ, ਚੰਡੀਗੜ੍ਹ ਪ੍ਰਸ਼ਾਸਨ ਦਾ ਕੰਮ ਨਹੀਂ ਸੀ ਉਸ ਦੇ ਪੁਲਿਸ ਵਾਲੇ ਨਾਲ ਇਸ ਤਰੀਕੇ ਦੇ ਦੀ ਵਧੀਕੀ ਕਰਨਾ, ਮੈਂ ਇਸ ਨੂੰ ਵਧੀਕੀ ਹੀ ਕਹਾਂਗਾ। ਤੇ ਅੱਜ ਬਹੁਤ ਲੋਕ ਇਸ ਚੀਜ਼ ਨੂੰ ਕਹਿ ਰਹੇ ਹੋਣਗੇ, ਹੁਣ ਤੁਸੀਂ ਦੇਖੋ ਵੀ ਵਿਦੇਸ਼ਾਂ ਦੇ ਵਿੱਚ ਕਿਸ ਤਰੀਕੇ ਦਾ ਪ੍ਰਚਾਰ ਕੀਤਾ ਜਾਏਗਾ, ਬਹੁਤ ਸੇ ਅਜਿਹੀਆਂ ਐਲੀਮੈਂਟਸ, ਬਹੁਤ ਸੇ ਅਜਿਹੇ ਸ਼ਰਾਰਤੀ ਜਿਹੜੇ ਅਨਸਰ ਹੈਗੇ ਨੇ, ਜੋ ਕਿ ਇਹਨਾਂ ਤਸਵੀਰਾਂ ਨੂੰ ਇੱਕ ਆਪਣੇ ਤਰੀਕੇ ਨਾਲ ਵਰਤਣਗੇ ਕਿ ਦੇਖੋ ਜੀ ਪੁਲਿਸ ਨੂੰ ਮਾਰ ਕੁੱਟ ਤੇ ਭਜਾਤਾ, ਸਟੇਟ ਨੂੰ ਭਜਾਤਾ ਗਿਆ। ਇੱਕ ਬਹੁਤ ਹੀ ਅਨਫੋਰਚੂਨੇਟ ਗੱਲਬਾਤ ਹੈ, ਇਹ ਬਿਲਕੁਲ ਗਲਤ ਨੈਰੇਟਿਵ ਹੈ। ਜਿਸ ਲੜਾਈ ਨੂੰ ਲੜਿਆ ਜਾ ਰਿਹਾ ਹੈ, ਉਹ ਲੜਾਈ ਇੱਕ ਬਹੁਤ ਹੀ ਸਿੱਧੀ ਲੜਾਈ ਹੈ, ਉਸ ਨੂੰ ਜਿੰਨਾ ਕੰਪਲਿਕੇਟ ਕਰੋਗੇ, ਜਿੰਨਾ ਉਸਦੇ ਵਿੱਚ ਹਿੰਸਾ ਲਿਆਓਗੇ, ਉਹ ਆਪਣੇ ਆਪ ਵਿੱਚ ਖਰਾਬੀ ਕਰਨ ਵਾਲੀ ਹੋਏਗੀ। ਮੈਨੂੰ ਲੱਗਦਾ ਅੱਜ ਇੱਕ ਬਹੁਤ ਹੀ ਵੱਡਾ, ਜਿਹੜਾ ਜਿਵੇਂ ਆਪਾਂ 26 ਜਨਵਰੀ 2021 ਦੇ ਵਿੱਚ ਜੋ ਆਪਾਂ ਤਸਵੀਰਾਂ ਵੇਖੀਆਂ ਸੀ, ਜਿਸ ਤਰੀਕੇ ਦੇ ਨਾਲ ਜੋ ਕੁਛ ਵੀ ਵਾਪਰਿਆ ਸੀਗਾ ਦੇਸ਼ ਦੀ ਕੌਮੀ ਰਾਜਧਾਨੀ ਦੇ ਵਿੱਚ, ਅੱਜ ਤਕਰੀਬਨ ਉਹਦਾ ਇੱਕ ਛੋਟਾ ਛੋਟੀ ਤਸਵੀਰ ਨਜ਼ਰ ਆਈ ਹੈ। ਲੇਕਿਨ ਹੁਣ ਮੁੜ ਵਿਚਾਰ ਕਰਨਾ ਪਏਗਾ, ਕੌਮੀ ਇਨਸਾਫ਼ ਮੋਰਚੇ ਕਾਨੂੰਨੀ ਚਾਰਾਜੋਈ ਵੀ ਕਰਦੇ ਪਏ ਨੇ, ਇਸ ਦੇ ਜਿਹੜੇ ਲੀਡਰ ਹੈਗੇ ਨੇ ਉਹ ਹਾਈਕੋਰਟ ਦੇ ਵਕੀਲਾਂ ਦੀ ਵੀ ਮਦਦ ਲੈ ਰਹੇ ਨੇ, ਤਾਂ ਬਹੁਤ ਅਜਿਹੇ ਲੋਕ ਆਪਣਾ ਆਪਣਾ ਯੋਗਦਾਨ ਪਾ ਰਹੇ ਨੇ ਵੀ ਕਿਵੇਂ ਤੁਸੀਂ ਬੰਦੀ ਸਿੰਘਾਂ ਨੂੰ, ਜਿਹੜੇ ਬਣਦੇ ਜਾਂ ਜੈਨੂਇਨ ਅਜਿਹੇ ਕੇਸਿਸ ਨੇ ਜਿਸ ਵਿੱਚ ਕਿ ਜੇਲ੍ਹ ਦੇ ਵਿੱਚ ਉਹਨਾਂ ਦੀ ਸਜ਼ਾਵਾਂ ਉੱਤੇ ਮਿਆਦ ਤੋਂ ਉੱਤੇ ਲੰਘ ਚੁੱਕੀਆਂ ਨੇ, ਉਹਨਾਂ ਨੂੰ ਛੁਡਵਾਉਣਾ ਹੈ। ਇੱਕ ਪ੍ਰੋਪਰ ਕੌਜ਼ ਹੈ, ਉਸ ਕੌਜ਼ ਨੂੰ ਉਸ ਕੌਜ਼ ਤੱਕ ਹੀ ਰਹਿਣ ਦਿੱਤਾ ਜਾਏ, ਤੇ ਉਸਦੇ ਲਈ ਇੱਕ ਚੰਗੀ ਲੜਾਈ ਲੜੀ ਜਾਏ, ਨਾ ਕਿ ਇਸ ਤਰੀਕੇ ਦੀ ਹੁੱਲੜਬਾਜ਼ੀ। ਕਿਉਂਕਿ ਤੁਸੀਂ ਬਹੁਤ ਮੌਕੇ ਦੇ ਰਹੇ ਹੋ ਸਟੇਟ ਨੂੰ, ਸਟੇਟ ਆਪਾਂ ਪਤਾ ਵੀ ਕਿਵੇਂ ਕੰਮ ਕਰਦੀ ਹੈ, ਸੋ ਉਸਦੇ ਵਿੱਚ ਸਾਨੂੰ ਇਹ ਵੀ ਨਹੀਂ ਪਤਾ ਵੀ ਮਫਾਦ ਕਿਹਦੇ ਕੀ ਜੁੜੇ ਹੋਏ ਨੇ, ਕੀ ਇਸ ਪੂਰੀ ਦੀ ਪੂਰੀ ਗੱਲਬਾਤ ਨੂੰ ਲਮਕਾਇਆ ਇਸ ਵਾਸਤੇ ਜਾ ਰਿਹਾ ਕਿਉਂਕਿ ਅਜੇ ਕੋਈ ਫੌਰੀ ਤੌਰ ਦਾ ਇਲੈਕਸ਼ਨ ਸਾਹਮਣੇ ਨਹੀਂ ਹੈ। ਪਾਰਲੀਮੈਂਟ ਦਾ ਇਲੈਕਸ਼ਨ ਅਗਲੇ ਸਾਲ ਹੈ, ਪੰਜਾਬ ਦਾ ਇਲੈਕਸ਼ਨ 2-3 ਸਾਢੇ 3-4 ਸਾਲ ਬਾਅਦ ਹੈ, ਸੋ ਉਹਨਾਂ ਸਥਿਤੀਆਂ ਦੇ ਵਿੱਚ ਸਿਆਸੀ ਮਫਾਦਾਂ ਨੂੰ ਵੇਖ ਕੇ ਅਜਿਹੇ ਫੈਸਲੇ ਸਰਕਾਰਾਂ ਨੇ ਲੈਣੇ ਹੁੰਦੇ ਨੇ। ਸੋ ਅੱਜ ਇਹ ਮੋਰਚਾ ਇੱਕ ਸਹੀ ਲੀਹ ਦੇ ਉੱਤੇ ਚੱਲਦਾ ਪਿਆ ਹੈ, ਉਸ ਨੂੰ ਉਸ ਲੀਹ ਤੋਂ ਉੱਤੇ ਉਤਾਰਨ ਦੀਆਂ ਮੈਨੂੰ ਲੱਗਦਾ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਤੇ ਇਸ ਘਟਨਾ ਦੇ ਨਾਲ ਉਹ ਅਨਸਰ ਕਾਮਯਾਬ ਹੁੰਦੇ ਵੀ ਨਜ਼ਰ ਆਏ ਨੇ। ਪ੍ਰਬੰਧਕ ਇਹ ਗੱਲ ਕਹਿ ਰਿਹਾ ਵੀ ਅਸੀਂ ਲਗਾਤਾਰ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹ ਘਿਰਾਓ ਕਰਨ ਜਾ ਰਹੇ ਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਤਾਂ ਕਹਿ ਰਹੇ ਸੀਗੇ ਵੀ ਅਸੀਂ ਸ਼ਾਂਤਮਈ ਢੰਗ ਨਾਲ ਜਾ ਰਹੇ ਸੀ, ਇਹਨਾਂ ਨੇ ਫੋਰਸ ਲਾ ਕੇ ਧੱਕੇ ਧੁੱਕੇ ਮਾਰ ਕੇ ਜਾਂ ਟਕਰਾਅ ਹੋਇਆ ਕਿ ਭੰਨ ਤੋੜ, ਉਸਦਾ ਨਤੀਜਾ ਹੋਇਆ ਕਿ ਇਨੀਸ਼ਲੀ ਪੁਲਿਸ ਵੱਲੋਂ ਇਹ ਗੱਲ ਸ਼ੁਰੂ ਹੋਈ ਹੈ, ਇਹ ਉਹਨਾਂ ਦਾ ਇਲਜ਼ਾਮ ਹੈ, ਉਹ ਦੋਸ਼ ਲਾ ਰਹੇ ਨੇ ਇਸ ਤਰ੍ਹਾਂ ਦੇ, ਤਾਂ ਕੀ ਘਿਰਾਓ ਕਰਨ ਵਾਸਤੇ ਜਾਂ ਪ੍ਰੈਸ਼ਰ ਬਿਲਡ ਅਪ ਵਾਸਤੇ ਪ੍ਰੋਟੈਸਟ ਦੇ ਤੌਰ ਤੇ ਨਾਰਮਲ ਇੱਕ ਜਲੂਸ ਕੱਢ ਦੇਣਾ ਚਾਹੀਦਾ ਸੀਗਾ, ਪੁਲਿਸ ਨੂੰ ਇਸ ਚੀਜ਼ ਦੀ ਅਲਾਓ ਕਰ ਲੈ ਕਿ ਇਹਨਾਂ ਨੇ ਸਹੀ ਰਾਹ ਨਹੀਂ ਚੁਣਿਆ, ਉਹਨਾਂ ਤੋਂ ਪਰਮਿਸ਼ਨ ਲੈ ਕੇ ਕਰਦੇ ਸਾਰਾ ਕੁਝ ਜੇ ਕਰਨਾ ਹੀ ਸੀ। ਜੀ ਪਰਮਿਸ਼ਨ ਤਾਂ ਮਿਲ ਨਹੀਂ ਸਕਦੀ, 144 ਲੱਗਿਆ ਹੋਇਆ ਚੰਡੀਗੜ੍ਹ ਦੇ ਵਿੱਚ, ਤੁਹਾਨੂੰ ਪਰਮਿਸ਼ਨ ਐਟ ਦਾ ਬੈਸਟ ਉੱਥੇ ਜਾ ਕੇ ਸੈਕਟਰ 25 ਦੇ ਵਿੱਚ ਇੱਕ ਪ੍ਰੋਟੈਸਟ ਗਰਾਊਂਡ ਹੈ, ਉੱਥੋਂ ਦੀ ਪਰਮਿਸ਼ਨ ਤੁਸੀਂ ਲੈ ਸਕਦੇ ਹੋ, ਲੇਕਿਨ ਉਹ ਪਰਮਿਸ਼ਨ ਤੁਹਾਨੂੰ ਮਿਲਣੀ ਨਹੀਂ ਸੀ। ਠੀਕ ਹੈ, ਉਹੀ ਸਥਿਤੀ ਹੈ ਜੋ ਦਿੱਲੀ ਵਿੱਚ 1.5-2 ਸਾਲ ਪਹਿਲਾਂ ਹੋਇਆ। ਲੇਕਿਨ ਇੱਥੇ ਵੱਡਾ ਜਿਹੜਾ ਇਸ਼ੂ ਇਸ ਵਕਤ ਸਾਹਮਣੇ ਹੈ ਕਿ ਤੁਸੀਂ ਇੱਕ ਪਾਸੇ ਤਾਂ ਕਹਿ ਰਹੇ ਹੋ ਕਿ ਤੁਸੀਂ ਸ਼ਾਂਤਮਈ ਤਰੀਕੇ ਦੇ ਨਾਲ ਮੋਰਚੇ ਨੂੰ ਅੱਗੇ ਲੈ ਕੇ ਜਾ ਰਹੇ ਹੋ, ਫਿਰ ਤੁਸੀਂ ਕਹਿ ਰਹੇ ਜੀ ਅਸੀਂ ਦਬਾਅ ਵੀ ਬਣਾਉਣਾ ਹੈ। ਦਬਾਅ ਬਣਾਉਣ ਦਾ ਜੇ ਇਹੀ ਤਰੀਕਾ ਹੈ, ਇਹ ਢੰਗ ਤਰੀਕਾ ਹੈ, ਤੇ ਜੇ ਤਾਕਤ ਇੱਕ ਪੈਮਾਨਾ ਹੈ, ਸ਼ਕਤੀ ਯਾਨੀ ਕਿ ਸਰੀਰਕ ਬਲ, ਹਥਿਆਰਾਂ ਦੇ ਜ਼ਰੀਏ, ਤਲਵਾਰਾਂ ਦੇ ਜ਼ਰੀਏ, ਡੰਡਿਆਂ ਦੇ ਜ਼ਰੀਏ ਪੁਲਿਸ ਵਾਲਿਆਂ ਨੂੰ ਕੁੱਟ ਮਾਰ ਕੇ, ਜੇ ਉਹੀ ਇੱਕ ਪੈਮਾਨਾ ਹੈ ਜਿਸਦੇ ਜ਼ਰੀਏ ਤੁਸੀਂ ਦਬਾਅ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਫਿਰ ਦਬਾਅ ਤਾਂ ਦੂਸਰੇ ਪਾਸੇ ਵੀ ਆ ਸਕਦਾ ਹੈ। ਜੇ ਫੋਰਸ ਦਾ ਇਸਤੇਮਾਲ ਕਰਨਾ ਹੈ ਤਾਂ ਫਿਰ ਫੋਰਸ ਦਾ ਇਸਤੇਮਾਲ ਕਰਨ ਦੇ ਵਿੱਚ ਸਟੇਟਾਂ ਨੂੰ ਕਦੇ ਵੀ ਗੁਰੇਜ਼ ਨਹੀਂ ਹੁੰਦਾ, ਸਿਰਫ ਇਹ ਪੋਲੀਟੀਕਲ ਮਨੋਰਥ ਹੁੰਦੇ ਨੇ, ਇਹ ਮਜਬੂਰੀ। ਦੇਖੋ, ਇਹ ਪੰਜਾਬ ਦੀ ਪੋਲੀਟੀਕਲ ਕੰਪਲਸ਼ਨ ਹੋ ਸਕਦੀ ਹੈ ਵੀ ਕੌਮੀ ਇਨਸਾਫ਼ ਮੋਰਚੇ, ਜਾਂ ਦੇਖੋ ਬਹਿਬਲ ਕਲਾਂ ਤੇ ਕੋਟਕਪੂਰੇ ਦੀਆਂ ਘਟਨਾਵਾਂ ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਸਿਸਟਮ ਬਣ ਗਿਆ, ਪੰਜਾਬ ਦੀਆਂ ਸਰਕਾਰਾਂ, ਉਸ ਦੀਆਂ ਜਿਹੜਾ ਸਿਸਟਮ ਐਡਮਿਨਿਸਟ੍ਰੇਸ਼ਨ, ਪੁਲਿਸ ਦਾ ਸਿਸਟਮ ਹੈ। ਇਸ ਚੀਜ਼ ਨੂੰ ਇਸ ਸਕਰੀਨ ਦੇ ਉੱਤੇ ਕਹਿਣ ਦੇ ਵਿੱਚ ਮੈਨੂੰ ਕੋਈ ਇਸ ਚੀਜ਼ ਹੱਜ ਨਹੀਂ ਹੈ, ਤੇ ਜਦੋਂ ਕਾਲੀ ਮਾਤਾ ਮੰਦਿਰ ਦੇ ਜਿਹੜੀ ਘਟਨਾਵਾਂ ਹੋਈਆਂ ਸੀ ਉਸ ਦੇ ਵਿੱਚ ਚੀਜ਼ ਸਾਹਮਣੇ ਆ ਗਈ ਸੀ ਕਿ ਪੁਲਿਸ ਅਕਸਰ ਹੀ ਇਹਨਾਂ ਮੋਰਚਿਆਂ ਦੇ ਵਿੱਚ ਜਾਂ ਇਸ ਤਰੀਕੇ ਦੇ ਪ੍ਰਦਰਸ਼ਨਕਾਰੀਆਂ ਨਾਲ ਨਜਿੱਠਣ ਦੇ ਵਿੱਚ ਜ਼ਰੂਰਤ ਨਾਲੋਂ ਜ਼ਿਆਦਾ ਕਈ ਵਾਰ ਸੌਫਟ ਵੀ ਰਹੀ ਹੈ। ਸੋ ਅੱਜ ਉਸੇ ਚੀਜ਼ ਦਾ ਇੱਕ ਇੱਕ ਖਮਿਆਜ਼ਾ, ਇੱਕ ਬੈਕਲੈਸ਼ ਦੇਖਣ ਨੂੰ ਮਿਲਿਆ, ਲੇਕਿਨ ਇਹ ਬੈਕਲੈਸ਼ ਚੰਡੀਗੜ੍ਹ ਦੇ ਵਿੱਚ ਹੈ। ਹੁਣ ਅੱਗੇ ਤੋਂ ਅਜਿਹੀ ਕੋਸ਼ਿਸ਼ ਹੋਈ ਜਾਂ ਹੋਏਗੀ, ਇਸ ਦੇ ਗੰਭੀਰ ਸਿੱਟੇ ਹੋਣਗੇ ਇਸ ਕੇਸ ਦੇ ਵਿੱਚ ਵੀ, ਹੁਣ ਪਰਚੇ ਹੋਣਗੇ, ਤੁਸੀਂ ਜੇ ਐਡਮਿਨਿਸਟ੍ਰੇਸ਼ਨ ਨੂੰ, ਪੁਲਿਸ ਨੂੰ ਕੁੱਟ ਰਹੇ ਹੋ, ਮਾਰ ਕੁੱਟ ਕਰ ਰਹੇ ਹੋ, ਹਿੰਸਾ ਕਰ ਰਹੇ ਹੋ, ਠੀਕ ਹੈ, ਇਹ ਚੀਜ਼ਾਂ ਕਿਹੜੇ ਪ੍ਰਦਰਸ਼ਨ 'ਚ ਨਹੀਂ ਹੁੰਦੇ, ਵਾਟਰ ਕੈਨਨ ਕਿਹੜੇ ਪ੍ਰਦਰਸ਼ਨ 'ਚ ਨਹੀਂ ਚੱਲਦੇ, ਲਾਠੀ ਚਾਰਜ ਕਿਹੜੇ ਪ੍ਰਦਰਸ਼ਨਾਂ ਦੇ ਵਿੱਚ ਨਹੀਂ ਹੋਇਆ, ਇਹ ਤਾਂ ਚਲੋ ਇੱਕ ਕੌਮੀ ਇਨਸਾਫ਼ ਮੋਰਚੇ ਦੀ ਗੱਲ ਹੈ, ਇਸ ਤੋਂ ਪਹਿਲਾਂ ਮਹਿੰਗਾਈ ਨੂੰ ਲੈ ਕੇ ਪ੍ਰਦਰਸ਼ਨਾਂ 'ਚ ਲਾਠੀਆਂ ਚੱਲਦੀਆਂ ਰਹੀਆਂ ਨੇ, ਪੱਗਾਂ ਲਹਿੰਦੀਆਂ ਰਹੀਆਂ ਨੇ, ਨਵਜੋਤ ਸਿੰਘ ਸਿੱਧੂ ਪ੍ਰਦਰਸ਼ਨ ਕਰਿਆ ਕਰਦੇ ਸੀਗੇ, ਸਾਰੀਆਂ ਪਾਰਟੀਆਂ ਕਰਦੀਆਂ ਨੇ,
ਜਿਹੜੇ ਡੀਜੀਪੀ ਦੱਸ ਰਹੇ ਸੀ ਚੰਡੀਗੜ੍ਹ ਦੇ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ, ਦੋ ਦਰਜਨ ਤੋਂ ਬਾਅਦ ਉਹਨਾਂ ਨੂੰ ਸੱਟਾਂ ਕਈਆਂ ਨੂੰ ਠੀਕ ਠਾਕ ਚੰਗੀਆਂ ਲੱਗੀਆਂ ਨੇ। ਸੋ ਆ ਜਿਹੜਾ ਕੋਟਕਪੂਰੇ ਦੀ ਘਟਨਾ ਤੋਂ ਬਾਅਦ 2015 ਤੋਂ ਬਾਅਦ ਇੱਕ ਸਿੰਡਰੋਮ ਆ ਚੁੱਕਾ ਹੈ, ਲੇਕਿਨ ਇਹ ਪੰਜਾਬ ਦੀ ਮੈਂ ਦੱਸ ਰਿਹਾ ਮਜਬੂਰੀ ਹੈ, ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਦਾ ਆਪਣੀ ਪੋਲੀਟੀਕਲ ਕੰਪਲਸ਼ਨ ਤੇ ਕਰਦੇ, ਕਿਉਂਕਿ ਦੁਬਾਰਾ ਦੂਜਾ ਕੋਟਕਪੂਰਾ ਨਾ ਖੜਾ ਹੋ ਜਾਵੇ ਤਾਂ ਕਿ ਸਾਨੂੰ ਆਉਣ ਵਾਲੀ ਨਸਲਾਂ ਨੂੰ ਜਵਾਬ ਨਾ ਦੇ ਹੁਣ ਪੰਜਾਬ ਦੀ ਕੰਪਲਸ਼ਨ ਹੈ। ਇਹ ਚੀਜ਼ਾਂ ਚੰਡੀਗੜ੍ਹ ਜਾਂ ਹੋਰ ਸਟੇਟਾਂ ਦੇ ਵਿੱਚ ਨਹੀਂ ਚੱਲਦੀਆਂ। ਸੋ ਮੈਨੂੰ ਇਹੀ ਅੱਜ ਦੀ ਗੱਲਬਾਤ ਤੋਂ, ਅੱਜ ਦੀ ਜਿਹੜੀ ਘਟਨਾ ਜਾਂ ਜੋ ਆਪਾਂ ਵੀਡੀਓ ਤਸਵੀਰਾਂ ਵੇਖ ਰਹੇ ਹਾਂ ਉੱਥੋਂ ਮੋਟੀ ਜਿਹੜੀ ਤਸਵੀਰ ਨਜ਼ਰ ਆ ਰਹੀ ਹੈ ਉੱਪਰ ਦੀ, ਉਹ ਇਹ ਹੈ ਕਿ ਇਸ ਕੌਸ ਨੂੰ ਇਸ ਦੇ ਨਾਲ ਸੱਟ ਵੱਜਦੀ ਹੈ। ਤੁਸੀਂ ਇੱਕ ਹੋਰ ਮਨੋਰਥ ਲੈ ਕੇ ਤੁਰੇ ਹੋ, ਉਸ ਨੂੰ ਅਚੀਵ ਕਰਨ ਦਾ ਤੁਹਾਡਾ ਆਪਣਾ ਸ਼ਾਂਤਮਈ ਤਰੀਕਾ ਹੈ, ਲੇਕਿਨ ਜੇ ਤੁਸੀਂ ਲੱਗਦੇ ਹੋ ਜੇ ਨਜ਼ਰ ਆ ਰਿਹਾ ਕਿ ਤਾਕਤ ਦੇ ਜ਼ਰੀਏ ਇਸ ਚੀਜ਼ ਨੂੰ ਅਚੀਵ ਕਰਨਾ ਹੈ, ਤਾਂ ਫਿਰ ਮੈਨੂੰ ਲੱਗਦਾ ਫਿਰ ਸਟੇਟ ਦੀ ਤਾਕਤ ਦੇ ਸਾਹਮਣੇ ਕੋਈ ਹੋਰ ਤਾਕਤ ਨਹੀਂ ਹੁੰਦੀ। ਸੋ ਉਸ ਤਾਕਤ ਨੂੰ ਵੀ ਰੀਅਲਾਈਜ਼ ਕਰਨ ਦੀ ਲੋੜ ਹੈ, ਤੇ ਖਾਮਖਾ ਜਿਓਪੋਟਾਈਜ਼ ਕਰਨ ਦੀ ਜਾਂ ਇਸ ਨੂੰ ਸਾਬੋਟਾਜ ਕਰਨ ਦੀਆਂ ਕੋਸ਼ਿਸ਼ਾਂ ਕੋਈ ਅਨਸਰ ਨਹੀਂ ਕਰ ਰਹੇ। ਇਸ ਚੀਜ਼ ਤੋਂ ਵੀ ਕੌਮੀ ਇਨਸਾਫ਼ ਮੋਰਚੇ ਦੇ ਲੋਕਾਂ ਨੂੰ ਜਾਂ ਪ੍ਰਬੰਧਕਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ। ਖਰਾਬਾ ਕਰਕੇ ਜਾਂ ਖਰਾਬੀ ਚਾਹੇ ਕਿਸੇ ਵੀ ਕਾਰਨ ਹੋਈ ਹੋਵੇ, ਉਹ ਮੰਨ ਲਾ ਤੁਹਾਡੇ ਵੱਡੇ ਕੌਸ ਨੂੰ ਨੁਕਸਾਨ ਪਹੁੰਚਾਉਣ ਵਾਲੀ ਘਟਨਾ ਹੈਗੀ। ਜੀ ਬਹੁਤ ਬਹੁਤ ਧੰਨਵਾਦ ਰਿਤੇਸ਼ ਜੀ, ਸਾਰੇ ਮਸਲੇ ਨੂੰ ਐਡਰੈਸ ਕਰਨ ਵਾਸਤੇ, ਇਸ ਮਸਲੇ ਉੱਤੇ ਚਾਨਣ ਪਾਉਣ ਵਾਸਤੇ। ਧੰਨਵਾਦ।